दसना चाहना कि 20 तरीक नाना फड़िया जाता 29 तरीक इसे पिंड कठन का बहुत बड़ी गिणती दे संगत पहुंचती है। आप ऐलान करते हैं कि 5 तरीक अगला कठ करके मुख्यमंत्री के घर जाना 5 तरीक तो आप 3 तरीक कर दें क्योंकि उन्होंने दिनों के बहाने से एक होर मुकदमा दर्ज होंगे चैनी खोन का पटियाले एक मुकदमा दर्ज होंगे मोहाली फरौती का उस बहाने के छोटे भरा अमले को भी पा देंगे। सो इसे करके आप 5 तो 3 तरीक की भी जबर घटने की बजाय जबर वध रहा है। 3 तरीक न बड़िया कोशिशा कीतिया सरकार ने डराया धमकाया एक मिनट मेरे बोले बहुत कोशिशा इन्हों SHO के फोन DSP के फोन CI इंचार्जा के फोन घरों घर ही पुलिस भेज दी कई तो नौजवान बुला ले थाणिया च उन्हां दीआं रिश्तेदारियां लिखण लग गए भी तेरे नानके कित्थे है मासियां कित्थे है भूआ कित्थे बहिंगा है तेरी कि ID चलती है। सो वर्तारा बहुत जोर न चलाया थां थां दे उत्ते बैरीकेड लाते रोकां लातियां महरा चौंक दे विच नौजवान कुट्टे भी गए एक नौजवान का मोढ़ा तारता कुट के जाने हर संभव कोशिश की भी कठ नहीं होन देना कई आगुआ नू कई बंदिया नू जेडे लड़ रहे सी अगवाई कर रहे सी उन्होंने घर के नजरबंद कर लिया गया कई फड़ ले गए। उस दिन घट्टो घट 3 तरीक नू 2-3 हजार मुंडा सारे पंजाब के वख वख थाने च फड़ लिया गया। जाने तरीका होंगे भी किसी तरीके ना दहशत पा दो डर पैदा कर दो मन के गल आप उदो भी देखी जो NSA लाई डिब्रूगढ़ जाके अपने नौजवानों नू सटिया 18 मार्च की गल है 18 मार्च इन्होंने की माहौल बनाया फोर्सा मंगाइया सेंटर तो नैट बंद करते आपां नू घरां च ताड़ता आपां डर के भी पता नहीं की हो जूगा। यही स्टेट का एक खासा होंदा स्टेट का एक यह हंडिया वरत्या एक हथियार होंदा भी लोगों नू डरा के राज करना है। वह किस तरीके डराउंदे है किहड़ा बंदा किवें दबदा है उस तरीके ने उवें दबा पाउंदे आ। आप इन्नी गलती डर जाना नौजवान इतने अज भी आए हैं खड़े है मैं बार बार यह गल कहना भी जे कोई तुहानू थाने का SHO कोई DSP फोन भी करता भी भाई थाने आके जा ता थाने नहीं जाना उन्हें सवाल पूछना है भी दस भाई मेरे खिलाफ कोई वारंट जारी होया मेरे खिलाफ कोई मुकदमा दर्ज है मैनू क्यों बुला रहे हैं। जे सदना का कोई गल मैं अपना वकील लेके आना मैं नाल मीडिया लेके आना पुछ की पुछना चाहना है। जे पिंड दे विच 4 गड्डियां आ जांदियां है असीं खा कंधां ते चढ़ जांदे आ जां घरां दे कुंडे ला लैंदे आ की गल बई असीं जे साडे किसे नौजवान नूं फड़ के लिजांदे आ एड्डा वड्डा पिंड हुंदा है की पिंड घेर नहीं सकदा पर उत्थे असीं वी आपां की लैणा है जिहड़ी आपां की लैण वाली गल आ ना बड़ी खतरनाक आ। जे अज आपां नहीं कुछ लैणा ते कल नूं अगलिआं ने भी कुछ नहीं लैणा ते वारी सारिआं दी आउणी आ। इह आपां देख लिआ NSA लगी अमृतपाल वर्गा नूं चक के डिब्रूगढ़ सिटता आपां घरां च वड़ के बह गए ओह हरी के पत्तल मोर्चा लग्या किड्डा वड्डा उत्थे भी अपील कीती भी पहुंचो नहीं पहुंचे। असीं हाजी दा दिन कट रखे बठिंडे गुरद्वारे 21 ते 23 मार्च नूं 2 दिन उत्थे 50 तों ज्यादा बंदे नहीं कट्ठे होए डर के मसले हल नहीं होने। आ मोदी का बयान सुनिया पार्लीमेंट दे विच बोलिया कहिंदा जिहड़ा अगला सदा सैशन आउणा 24 तों बाद दा इह वड्डे फैसले लै जाणगे। वड्डे फैसले की आ अगले सिद्धे रूप दे विच तुहानूं दबणा चाहुंदे आ दब चुके आ तख्त हजूर साहब दे उत्ते संपूर्ण तौर दे उत्ते गवर्नमेंट ने जां सरकार ने कह लिया जां स्टेट ने कह लिया जां एजेंसियां ने कह लिया कब्जा कर लिया। आपां बोले कट होया बयान आया माड़े मोटे पर नहीं आपां चुप। हरियाणा गुरुद्वारा प्रबंधक कमेटी के उत्ते काबज हो चुके हैं दिल्ली गुरुद्वारा प्रबंधक कमेटी के काबज हो चुके हैं
तख्त श्री पटना साहब से कब्ज हो चुके हैं। आपां तां मैनूं ऐ लैंदा वी ब्याहां दे विच कल्ले लत्तां बाहां चाउण वाले जोगे रह गए, जां आपां दारू प्याला पी के घरां च वड़ जांदे आ, जां आपां कहिंदे आपां की लैणा है। अगले लगातार दब्बी तुरे आउंदे आ। हुण सिद्धा ऐलान हो गया वी जो गुरद्वारा दा प्रबंध आ साड्या दा ਉਹ ਸਟੇਟ ਦੇਖੂਗੀ, ਉਹ ਗਵਰਨਮੈਂਟ ਦੇਖੂਗੀ। ਇਹਨੂੰ ਗੁਲਾਮੀ ਕਹਿੰਦੇ, ਹੋਰ ਕੀ ਹੈ ਇਹ। ਇਹਦੇ ਲਈ ਵੀ ਅਸੀਂ ਉਵੇਂ ਉੱਥੇ ਨਹੀਂ ਹੈਗੇ ਜਿਵੇਂ ਉੱਠਣਾ ਚਾਹੀਦਾ। ਅਸਲ ਮੈਨੂੰ ਲੱਗਦਾ ਕਿ ਅਸੀਂ ਉਸ ਪਾਸੋਂ ਭੱਜ ਰਹੇ ਹਾਂ, ਪਰ ਹੌਲੀ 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 ਲਗਾਤਾਰ ਇਹ ਹਮਲੇ ਨੇ ਤੇਜ਼ ਵੀ ਹੋਣਾ ਤੇ ਵਧਣਾ ਵੀ ਹੈ। ਇਸ ਕਰਕੇ ਸਮਝਣ ਦੀ ਲੋੜ ਆ ਕਿ ਜਿੱਧਰ ਨੂੰ ਸਟੇਟ ਤੁਰੀ ਹੋਈ ਹੈ, ਇੱਥੇ ਜੇ ਇਕੱਠੇ ਹੋ ਜਾਓਗੇ ਤਾਂ ਬਚੇ ਰਹਿ ਜਾਓਗੇ, ਨਹੀਂ ਨਾ ਤੁਹਾਡਾ ਧਰਮ, ਨਾ ਤੁਹਾਡੀ ਧਰਤੀ, ਨਾ ਤੁਹਾਡੀ ਬੋਲੀ, ਨਾ ਤੁਹਾਡੇ ਪਾਣੀ, ਨਾ ਤੁਹਾਡਾ ਇਤਿਹਾਸ, ਇੱਕ ਵੀ ਚੀਜ਼ ਇਹਨਾਂ ਨੇ ਜਿਉਂਦੀ ਨਹੀਂ ਛੱਡਣੀ। ਦੱਬ ਦੇਣਗੇ, ਖਤਮ ਕਰ ਦੇਣਗੇ, ਮਾਰ ਦੇਣਗੇ। ਅਸੀਂ ਫਸੇ ਖੜੇ ਹਾਂ ਨਿੱਜੀ ਕਿੜਾਂ ਦੇ ਵਿੱਚ। ਹੁਣ ਇਹ ਕੀ ਕਰਦੇ ਆ, ਇੱਕ ਹੋਰ ਏਜੰਡਾ ਚੱਲਿਆ ਹੋਇਆ ਸਟੇਟ ਦਾ, ਆਪਣੇ ਲੜ ਰਹੇ ਬੰਦਿਆਂ ਦੇ ਖਿਲਾਫ ਜਿਹੜੇ ਆਪਣੀ ਧਰਤੀ ਦੀ ਗੱਲ ਕਰਦੇ ਆ, ਆਪਣੀ ਬੋਲੀ, ਆਪਣੇ ਪਾਣੀ, ਆਪਣੇ ਇਤਿਹਾਸ ਦੀ ਗੱਲ ਕਰਦੇ, ਆਪਣੇ ਧਰਮ ਦੀ ਗੱਲ ਕਰਦੇ, ਆਪਣੇ ਲੋਕਾਂ ਨੂੰ ਜੋੜਦੇ ਆ, ਉਹਨਾਂ ਖਿਲਾਫ ਇੱਕ ਏਜੰਡਾ ਚਲਾਇਆ ਹੋਇਆ। ਕਈ ਬੰਦੇ ਤਾਂ ਜਾਣ ਬੁੱਝ ਕੇ ਮਿੱਥ ਕੇ ਸਾਜ਼ਿਸ਼ ਦੇ ਤਹਿਤ ਏਜੰਡੇ ਚਲਾ ਰਹੇ ਨੇ ਵਿੱਚ ਵੜ ਕੇ, ਕਈ ਜਾਣੇ ਅਣਜਾਣੇ ਜੋ ਏਜੰਡੇ ਦਾ ਸ਼ਿਕਾਰ ਹੋ ਰਹੇ ਨੇ। ਇਹਦੇ ਪਹਿਲਾਂ ਹੀ ਹੋਇਆ, ਜਿੰਨੇ ਬੰਦੇ ਸਾਡੇ ਤੋਂ ਪਹਿਲਾਂ ਮਾਰੇ ਗਏ ਆ ਜਾਂ ਜੇਲ੍ਹ ਸਿੱਟੇ ਗਏ ਆ, ਸਾਰਿਆਂ ਦੇ ਖਿਲਾਫ ਏਜੰਡਾ ਮਿੱਥ ਕੇ ਚਲਾਇਆ ਗਿਆ। ਕਿਉਂਕਿ ਇਹ ਕੀ ਇਹਨਾਂ ਦਾ ਕੀ ਚੀਜ਼ ਹੁੰਦੀ ਹੈ ਵੀ ਜਿਹੜੇ ਲੜਨ ਵਾਲੇ ਲੋਕ ਆ, ਜਿਹਦੀ ਗੱਲ ਸੁਣਦੇ ਆ ਲੋਕ, ਇੱਕ ਵਾਰੀ ਲੋਕਾਂ ਦੇ ਵਿੱਚੋਂ ਉਹਦਾ ਆਧਾਰ ਖਤਮ ਕਰੋ, ਉਹਨੂੰ ਸ਼ੱਕੀ ਬਣਾ ਦਿਓ, ਉਹਦੇ ਖਿਲਾਫ ਏਡਾ ਜਾਲ ਬੁਣ ਦਿਓ, ਏਡੇ ਇਲਜ਼ਾਮ ਲਾ ਦਿਓ ਕਿ ਲੋਕ ਕਹਿਣ ਨਹੀਂ ਇਹ ਬੰਦਾ ਗਲਤ ਆ। ਜਿੱਦੇ ਉਹ ਬੰਦਾ ਸਟੇਟ ਉਸੇ ਬੰਦੇ ਨੂੰ ਮਾਰ ਦਿੰਦੀ ਹੈ ਜਾਂ ਉਸੇ ਬੰਦੇ ਨੂੰ ਚੱਕ ਕੇ ਜੇਲ੍ਹ ਸਿੱਟ ਦਿੰਦੀ ਹੈ। ਜਿਹੜੇ ਬੰਦੇ ਦੇ ਖਿਲਾਫ ਵਰਤਾਂਤ ਸਿਰਜਦੇ ਹੁੰਦੇ ਆ ਉਹ ਚੁੱਪ ਕਰਕੇ ਘਰਾਂ 'ਚ ਵੜ ਜਾਂਦੇ ਆ ਤੇ ਲੋਕ ਭੁੱਲ ਭੁਲਾ ਜਾਂਦੇ ਆ। ਹੁਣ ਵੀ ਇਹੀ ਹੋ ਰਿਹਾ, ਮੇਰੇ ਖਿਲਾਫ ਕੀ ਏਜੰਡਾ ਚੱਲਿਆ, ਜਿੱਦਾਂ ਮੈਂ 1 ਤਰੀਕ ਨੂੰ ਮੈਨੂੰ ਘਰੇ ਘੇਰ ਲਿਆ, ਜਿੱਦੇ ਭਗਵੰਤ ਮਾਨ ਨੇ ਲੁਧਿਆਣੇ ਡਿਬੇਟ ਰੱਖੀ ਸੀਗੀ, ਨਿਰਬੰਧ ਕਰ ਲਿਆ ਮੈਨੂੰ ਘਰੇ ਆ ਕੇ 3 ਵਜੇ ਪੁਲਿਸ ਨੇ ਸਵੇਰੇ, ਉਦੇ ਕਹਿੰਦੇ ਮਿੱਥ ਕੇ ਘਰੇ ਬਹਿ ਗਿਆ, ਸਰਕਾਰ ਨਾਲ ਸੈਟਿੰਗ ਕਰਕੇ ਬਹਿ ਗਿਆ, ਪੁਲਿਸ ਨਾਲ ਮਿਲੀ ਭੁਗਤ ਨਾਲ ਬਹਿ ਗਿਆ। ਜੇ ਮੈਂ 3 ਤਰੀਕ ਨੂੰ ਬਚ ਬਚਾ ਕੇ ਕਿਸੇ ਤਰੀਕੇ ਨਾਲ ਇੱਥੇ ਮੋਰਚੇ ਤੇ ਪਹੁੰਚ ਗਿਆ, ਕਹਿੰਦੇ ਉਹ ਮਿਲ ਕੇ ਪਹੁੰਚ ਗਿਆ। ਸੋ ਇਹ ਜਿਹੜੇ ਏਜੰਡੇ ਨੇ ਇਹ ਸਮਝਣ ਦੀ ਕੋਸ਼ਿਸ਼ ਕਰੋ, ਮਗਰੋਂ ਪਸਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਉੱਥੇ ਮੈਂ ਇਕੱਲਾ ਨਹੀਂ ਪਹੁੰਚਿਆ, ਮੈਂ ਕਈ ਵਾਰੀ ਇਹ ਗੱਲ ਦਾ ਜ਼ਿਕਰ ਕੀਤਾ ਵੀ ਉੱਥੇ ਕਿਸਾਨ ਆਗੂ ਵੀ ਪਹੁੰਚੇ, ਕੀ ਉਹ ਵੀ ਮਿਲ ਕੇ ਪਹੁੰਚ ਗਏ। ਪਰ ਇਹ ਵਰਤਾਂਤ ਸਿਰਜਣ ਦੇ ਵਿੱਚ ਲਗਾਤਾਰ ਇਹਨਾਂ ਨੇ ਪੂਰਾ ਜ਼ੋਰ ਲਾਇਆ, ਬੰਦਿਆਂ ਨੇ ਏਜੰਡਾ ਮਿਸ ਕੇ ਚਲਾਇਆ। ਉਹ ਉੱਥੇ ਕਿਵੇਂ ਪਹੁੰਚ ਗਿਆ, ਜਿਹਦੇ ਕੋਲ ਗਨਮੈਨ ਸੀ ਜੀ, ਫਲਾਨਾ ਸੀ, ਢਿਮਕਾ ਸੀ ਜੀ, ਉਹ ਸਰਕਾਰ ਨਾਲ ਮਿਲਿਆ ਹੋਇਆ ਜੀ। ਜਿਹੜਾ ਬੰਦਾ ਪਿਛਲੇ ਜੇ ਮਿਲਣ ਦੀ ਗੱਲ ਆ ਬਾਈ, ਤਾਂ ਇਹਨਾਂ ਵੱਲੋਂ ਟਿਕਟ ਹੀ ਲੈ ਲੈਂਦਾ, MLA ਬਣ ਜਾਂਦਾ ਯਾਰ। ਇਹ ਤਾਂ ਅੱਜ ਵੀ ਕਹਿੰਦੇ MLA MP ਬਣ ਨੂੰ ਤਿਆਰ ਆ ਜਾ ਸਾਡੇ ਨਾਲ ਮਲਾਥ, ਸਾਰੀਆਂ ਧਿਰਾਂ ਕਹਿੰਦੀਆਂ ਨਾਲੇ। ਜਾਣੇ ਪਿਛਲੀ ਕੀਤੀ ਕਰਾਈ ਬੰਦੇ ਦੀ ਗੱਲ ਸਾਰੀ ਖੂਹ ਚ। ਅਸੀਂ ਕੀ ਕਰਦੇ ਹਾਂ, ਅਸੀਂ ਹੈ ਲਾਈ ਲੱਗ ਬਿਰਤੀ ਦੇ ਲੋਕ, ਗੁੱਸਾ ਨਾ ਕਰਿਓ। ਜੋ ਕੋਈ ਬੰਦਾ ਆ ਕੇ 4 ਚੰਗੀਆਂ ਗੱਲਾਂ ਕਰਦੇ, ਚੱਕਦੇ ਫੱਟੇ ਤੇਰੇ ਨਾਲ ਆ। ਹੁਣ 4 ਕੁ ਬੰਦੇ ਉਹ ਨੇ, 2-4 ਤਾਂ ਪੁਲਿਸ ਚੋਂ ਕੱਢੇ ਹੋਏ ਆ, ਉਹ ਕਹਿੰਦੇ ਸਾਨੂੰ ਅੱਜ ਪੰਜਾਬ ਦਾ ਚੇਤਾ ਆਇਆ, 35-35 ਸਾਲ ਜੁੱਤੀਆਂ ਚੜਦੇ ਰਹੇ ਮਹਿਕਮੇ ਦੀਆਂ, ਗੋਲਪਣਾ ਕਰਦੇ ਰਹੇ ਲੋਕਾਂ ਖਿਲਾਫ, ਬਿਸ਼ਰਪਣਾ ਕਰਦੇ ਰਹੇ, ਹੁਣ ਕਹਿੰਦੇ ਪੰਜਾਬ ਦਾ ਚੇਤਾ ਆ ਗਿਆ। ਉਹ ਗੱਲ ਕਿੱਥੋਂ ਤੋੜਦੇ ਆ, ਸਾਹ ਜਰਨੈਲ ਸਿੰਘ ਪਿੰਡਰਾਲੇ ਤੋਂ, ਗੱਲ ਕਿੱਥੋਂ ਤੋੜਦੇ ਆ ਦੀਪ ਸਿੰਘ ਸਿੱਧੂ ਤੋਂ, ਗੱਲ ਕਿੱਥੋਂ ਤੋੜਦੇ ਆ ਭਾਈ ਅੰਮ੍ਰਿਤਪਾਲ ਸਿੰਘ ਤੋਂ। ਲੋਕਾਂ ਨੂੰ ਲੱਗਣ ਲੱਗ ਜਿਹੜਾ, ਹਾਂ ਇਹਦਾ ਬੰਦਾ ਬੜੀ ਕੰਮ ਦੀ ਗੱਲ ਕਰਦਾ। ਇਹ ਹੁੰਦੇ ਏਜੰਡੇ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਕਿਸੇ ਨੂੰ ਦਫਾੜ ਕਿਵੇਂ ਕੀਤਾ ਜਾ ਰਿਹਾ। ਆ ਕੱਲ ਨੂੰ 13 ਤਰੀਕ ਆ, ਆਪਣੇ ਕਿਸਾਨਾਂ ਨੇ ਦਿੱਲੀ ਨੂੰ ਜਾਣਾ, ਸਾਰਿਆਂ ਨੇ ਜਾਣਾ, ਸਾਡਾ ਫਰਜ਼ ਬਣਦਾ। ਤਿਆਰ ਹੋ, ਦਿੱਲੀ ਨੂੰ ਜਾਣ ਨੂੰ ਤਿਆਰ ਹੈ। ਉਹ ਬਾਈ ਖੜ ਜਾ, ਆ ਕੰਨਾ ਇੱਥੇ ਮਰ ਜਾਂਦਾ, 10 ਮਿੰਟ ਨਾਲੇ ਮੈਨੂੰ ਗੱਲ ਪੂਰੀ ਕਰ ਲੈਂਦੇ। ਭਾਨਾ ਸਿੱਧੂ ਮੈਂ ਕਹਿੰਦਾ 1000 ਵਾਰੀ ਜਿੰਦਾਬਾਦ, ਗੱਲ ਜਿਹੜੀ ਕੰਮ ਦੀ ਹੈ ਨਾ ਮੇਰਾ ਵੀਰ ਉਹ ਪੂਰੀ ਹੋ ਜਾਏ ਕਰਨ, ਉਦੋਂ ਬਾਅਦ ਜਿੰਦਾਬਾਦ ਮੁਰਦਾਬਾਦ ਤਾਂ ਆਪਾਂ ਕਰਦੇ ਰਹਿੰਦੇ ਹਾਂ, ਕੰਮ ਦੀ ਗੱਲ ਜਿੰਦਾਬਾਦ ਮੁਰਦਾਬਾਦ ਚ ਹੀ ਲੰਘ ਜਾਂਦੀ ਹੈ। ਦਿੱਲੀ ਨੂੰ ਤਿਆਰ ਹੋ ਬਾਈ, ਬਾਹਾਂ ਖੜੀਆਂ ਕਰਕੇ ਆਏ ਨੀ ਯਾਰ।
ਹੁਣ ਇਹਦੇ ਖਿਲਾਫ ਸੁਣ ਲਓ ਧਿਆਨ ਨਾਲ ਇਹ ਵੀ ਇੱਕ ਪ੍ਰਾਪੇਗੰਡਾ ਸ਼ੁਰੂ ਹੋ ਗਿਆ ਬੰਦਿਆਂ ਦਾ ਬੈਠਾ ਸੋਸ਼ਲ ਮੀਡੀਆ ਦੇ ਉੱਤੇ ਫੇਸਬੁੱਕਾਂ ਦੇ ਉੱਤੇ ਕੀ ਹੋ ਗਿਆ ਕਿ ਦੇਖੋ ਜੀ ਇਹ ਤਾਂ ਹੁਣ ਪੈਸੇ ਮੁੱਕ ਗਏ ਜਿਹੜੇ ਬੰਦਿਆਂ ਕੋਲੋਂ ਹੁਣ ਫੰਡ ਇਕੱਠਾ ਕਰਨ ਵਾਲੇ ਦਿੱਲੀ ਨੂੰ ਚੱਲ ਪਏ ਹੁਣ ਇਹ ਜਿਹੜੇ ਅੰਡੇ ਨੇ ਜਾਂ ਇਹ